ਦੀ ਕੁੱਲ ਗਿਣਤੀ 10 ਲੱਖ ਸੀ ਜਿਹਦੇ ਵਿੱਚੋਂ 6 ਲੱਖ ਤੇ 20000 ਫੌਜ ਜਿਹੜੀ ਹੈ ਉਹ ਪੰਜਾਬ ਵਿੱਚ ਵਿਸ਼ੇਸ਼ ਤੌਰ ਤੇ ਇੱਕ ਪਲੈਨਿੰਗ ਦੇ ਤਹਿਤ ਆਈ ਇਹ 6 ਲੱਖ 20000 ਦੇ ਵਿੱਚੋਂ 2.5 ਲੱਖ ਜਿਹੜੀ ਫੌਜ ਹੈ ਉਹ ਕੱਲੇ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਆਈ ਇਸ 2.5 ਲੱਖ ਦੇ ਵਿੱਚੋਂ 1 ਲੱਖ 20000 ਨੇ ਹਰਮੰਦਰ ਸਾਹਿਬ ਨੂੰ ਚਾਰ ਚਪੇਰੋਂ ਘੇਰਾ ਪਾਇਆ ਔਰ ਸਰ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਉਹਨਾਂ ਦੇ ਨਾਲ ਜਿਹੜੇ ਟ੍ਰੇਨ ਹਥਿਆਰਬੰਦ ਯੋਧੇ ਸੀ ਉਹਨਾਂ ਦੀ ਗਿਣਤੀ 328 ਸੀ ਬਾਕੀ ਬਾਅਦ ਵਿੱਚ ਧਰਮੀ ਫੌਜੀ ਜਾਂ ਹੋਰ ਬਹੁਤ ਸਾਰੇ ਜਿਹੜੇ ਅਗਲੇ ਦਿਨਾਂ ਵਿੱਚ ਏਸ਼ਿਆਸ ਦੇ ਵਿੱਚ ਸ਼ਾਮਲ ਹੋਏ 1 ਜੂਨ 1984 ਚਾਰ ਚਪੇਰੇ ਘੇਰਾ ਪਿਆ ਹੋਇਆ ਔਰ ਜਨਰਲ ਬਰਾੜ ਨੇ ਇਹ ਸਪੀਕਰ ਰਾਹੀਂ ਅਨਾਉਂਸਮੈਂਟ ਕੀਤੀ ਸਰ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੂੰ ਕਿ ਹੱਥ ਖੜੇ ਕਰਕੇ ਬਾਹਰ ਆ ਜਾਓ ਚਾਰ ਚਪੇਰੇ ਘੇਰਾ ਪੈ ਚੁੱਕੇ ਆ ਸਾਡਾ ਵੀ ਅੱਗੋਂ ਅਕਾਲ ਤਖ਼ਤ ਸਾਹਿਬ ਤੋਂ ਸਪੀਕਰ ਰਾਹੀਂ ਇਸ ਅਨਾਉਂਸਮੈਂਟ ਦਾ ਜਵਾਬ ਦਿੱਤਾ ਵੀ ਜਨਰਲ ਬਰਾੜ ਤੂੰ ਸੋਚ ਲਾ ਤੂੰ ਸਿੱਖਾਂ ਦਾ ਮੁੰਡਾ ਹੈ ਤੂੰ ਪੰਜਾਬ ਦਾ ਤੈਨੂੰ ਪਤਾ ਹੈ ਕਿ ਸਿੱਖਾਂ ਦਾ ਇਤਿਹਾਸ ਕੀ ਹੈ ਇੱਕ ਪਾਸੇ 10 ਲੱਖ ਫੌਜ ਇੱਕ ਪਾਸੇ 40 ਭੁੱਖੇ ਸਿੰਘ ਜੇ ਤੇ ਉਹਨਾਂ 40ਆਂ ਚੋਂ ਕੋਈ ਹੱਥ ਖੜੇ ਕਰਕੇ ਆ ਗਿਆ ਸੀ ਤੇ ਫਿਰ ਤੂੰ ਸੋਚ ਲਈ ਵੀ ਇਹਨਾਂ ਵਿੱਚੋਂ ਵੀ ਕੋਈ ਆ ਸਕਦਾ ਹੈ ਜੇ ਉਹਨਾਂ 40ਆਂ ਚੋਂ ਕੋਈ ਹੱਥ ਖੜੇ ਕਰਕੇ ਨਹੀਂ ਆਇਆ ਤੇ ਫਿਰ ਇੱਥੇ ਚੰਪਾਉਰ ਦੀ ਹਵੇਲੀ ਵਾਂਗ 70 ਵਿਚਣਗੇ ਇੱਥੇ ਜਿਹੜਾ ਆਏਗਾ ਉਹ ਮੂੰਹ ਨਹੀਂ ਖਾ ਕੇ ਜਾਏਗਾ ਕੋਈ ਹੱਥ ਖੜੇ ਕਰਕੇ ਬਾਹਰ ਨਹੀਂ ਆਉਂਦਾ 1 ਜੂਨ 1984 ਨੂੰ ਕੌਮੀ ਪ੍ਰਵਾਨੇ ਕਿਸ ਤਰ੍ਹਾਂ ਇੱਕ ਦੂਸਰੇ ਨੂੰ ਦਲੇਰੀਆਂ ਦੇ ਰਹੇ ਨੇ ਆਉਣ ਵਾਲੇ ਯੁੱਧ ਦਾ ਮੁਕਾਬਲਾ ਕਰ ਰਹੇ ਨੇ ਉਹਨਾਂ ਲੈਣਾ ਨੂੰ ਢਾਡੀ ਸਾਹਿਬ ਜੀ ਦੀ ਸੇਵਾ 'ਚ ਇੰਝ ਬੇਨਤੀ ਕਰਦੇ ਸਿੰਘ ਕੁੰਡੀ
ऐसा सूरमा है जेड़ा संत जरनैल सिंह जी खालसा पिंडरा वाले दा मुकाबला कर सकदा है पंजाबी दे शहर ने कुछ लेना लिखी है Thank you.
نشان دے